अस्सलामुअलैकुम जनाब। अज असी आए हैं अपने पिंड दे मशहूर अब्बास उर्फ बासी बकरियां वाला। इन्हां दे कोल आए हैं, तुहानूं इन्हां दियां बकरियां दिखावांगे, बकरियां दा शौक करावांगे। किहड़ी किहड़ी नस्ल दियां बकरियां रखियां होईयां ने, कदों तो रखियां होईयां इन्हां ने। साडा चक हैगा वा 161, नाम हैगा इहदा रामगढ़, तहसील गोजरा ते जिला टोबा टेक सिंह। तुहानूं बाई हुणां दियां बकरियां सारियां विखाने आ ते इन्हां दियां क्वालिटियां दसदे आ, किहड़ी नस्ल दियां वा ते कदों दियां रखियां होईयां इन्हां ने। बाई हुणां नाल गल करदे आ, गपशप लाउने आ ते नाले तुहानूं इन्हां दियां बकरियां दा शौक कराने आ। ठीक हो गया। चलो हाँ जी, सलाम अलैकुम। वालेकुम अस्सलाम। अपना नाम दस जो बाई पूरा। अब्बास मेरा नाम है। सब तो पहले तो ये दसो कि अपने को केड़ी केड़ी नस्ल दियां बकरियां इस टाइम खड़ियां? टोटली सारियां? हाँ जी। सही हो गया। ये तुसी शौक नाल रखियां या कारोबार करदे आ की आ? नहीं जी, ये शौक नाल भी आ ते कारोबार भी आ, शौक भी कर रहे हैं। सही है। हाँ जी। ते की वाह तुहानूं मतलब रोजी रोटी दे रही? अल्लाह पाक दा बड़ा शुक्र है जी। चलो माशाअल्लाह। ते ये बकरियां तुसी रखियां या तुहाडे तो पहले भी किसी ने रखियां तुहाडे खानदान च? मेरे वालद दियां सीगियां बकरियां जी। अच्छा। उतों मैं बकरियां साਂभियां जी। सही है। हाँ जी। ਉਹਨਾਂ ਕੋਲ ਵੀ ਇੰਨੀ ਸੀ ਜਾਂ ਉਹਨਾਂ ਕੋਲ ਵੱਧ ਸੀ ਜਾਂ ਘੱਟ ਸੀ? ਉਹਨਾਂ ਕੋਲ ਮਾਲ ਜ਼ਿਆਦਾ ਸੀਗਾ। ਅੱਛਾ, ਤੁਹਾਡੇ ਵਾਲਿਦ ਸਾਹਿਬ ਦਾ ਕੀ ਨਾਂ ਸੀਗਾ? ਨਜ਼ੀਰ ਸੀਗਾ। ਨਜ਼ੀਰ। ਨਜ਼ੀਰ ਅਹਿਮਦ। ਨਜ਼ੀਰ ਅਹਿਮਦ, ਠੀਕ ਹੋ ਗਿਆ। ਦੱਸੋ ਬਾਈ ਤੁਸੀਂ ਕਿ ਇਹਦੇ 'ਚ ਤੁਹਾਡੀ ਕੋਈ ਮਤਲਬ ਮਨਪਸੰਦ ਬੱਕਰੀ, ਕੋਈ ਖਾਸ ਬੱਕਰੀ ਜਿਹਦਾ ਤੁਸੀਂ ਜ਼ਿਆਦਾ ਮਤਲਬ ਤੇ ਪਿਆਰ ਹੈਗਾ ਆ? ਹੈਗਾ ਜੀ ਬੱਕਰੀ, ਤੁਹਾਨੂੰ ਦਿਖਾ ਦਿੰਦੇ ਆ ਜੀ। ਉਹ ਵੀ ਸ਼ੋਅ ਕਰਾਓ ਜ਼ਰਾ। ਆ ਬੱਕਰੀ ਆ ਜੀ ਮੇਨ। माशाल्लाह जी, ठीक हो गया जी। क्या बात है। दूजा माशाल्लाह सुई है पठ। सही है। तीन जवाक है मगर। दो छेले आ, एक लेली आ। ये किन्ना क दुध दे दिंदी है? दुध माशाल्लाह है पठ थले 3 क सिर। जबरदस्त। ते अपने कोल इस टाइम कोई ब्रीडर भी फिरदा है? ब्रीडर फिरदा जी। वो मतलब चंगा आ ओरिजिनल आ बीतल या हले मठा ही आ? अच्छा चलो ਉਹਦਾ भी शौक करा दियो। हाँ जी ब्रीडर आ। सही है माशाल्लाह। ਇਹਦੀ किन्नी उम्र हो गई है जी? ये हले 9 महीने ਦਾ ਛੇਲਾ जी। क्या बात है। दोंदा होया कोई नहीं? नहीं जी, खीरा वाले। ਵਧੀਆ ਹੋ ਗਿਆ। ਤੇ ਆਪਣੇ ਕੋਲ ਇਸ ਟਾਈਮ ਕਿੰਨੇ ਕੁ ਜਾਨਵਰ ਫਿਰਦੇ ਆ ਟੋਟਲ? ਜਾਨਵਰ ਆਪਣੇ ਕੋਲ ਫਿਰਦੇ ਆ ਜੀ 45। ਵਧੀਆ ਹੋ ਗਿਆ। ਅੱਛਾ ਬਾਈ ਇਹ ਦੱਸੋ ਸਾਨੂੰ, ਤੁਸੀਂ ਅਗਰ ਕੋਈ ਲੈਣਾ ਚਾਹਵੇ ਤੁਹਾਡੇ ਕੋਲੋਂ, ਤੁਸੀਂ ਵੇਚਦੇ ਵੀ ਹੋ? ਪਰ ਸੇਲ ਵੀ ਹੈਗੀਆਂ ਨੇ ਵਿੱਚ ਬੱਕਰੀਆਂ ਬੱਕਰੇ ਕੋਈ? ਸਰ ਸ਼ੌਂਕ ਨਾ ਆਵੇ ਤੇ ਸੇਲ ਕਰ ਲਾਂਗੇ। ਉਦਾਂ ਨਹੀਂ। ਇਹ ਆਪਣੇ ਕੋਲ ਘੱਟ ਤੋਂ ਘੱਟ ਕੀ ਕੀਮਤ ਆ ਬੱਕਰੀ ਦੀ ਤੇ ਵੱਧ ਤੋਂ ਵੱਧ ਕੀ ਆ? ਇਸ ਟਾਈਮ ਇੱਥੇ ਕੀਮਤ ਵਾਲੀ ਬੱਕਰੀ 1.5 ਲੱਖ ਦੀ ਵੀ ਆ। ਠੀਕ ਆ, ਉੱਤੋਂ ਥੱਲੇ ਹੀ ਆ ਜਾਣੀ 1.5 ਲੱਖ ਦੀ। ਉਹ ਪੱਠ 1.5 ਲੱਖ ਰੁਪਈਆ ਮੈਨੂੰ ਲੱਗਾ ਸੀ ਉਸ ਪੱਠ ਦਾ। ਬਾਕੀ ਥੱਲੇ ਹੀ ਆ? ਹਾਂਜੀ ਬਾਕੀ ਇਹ ਤੋਂ ਥੱਲੇ ਹੀ ਆ। ਸਹੀ ਆ। ਸ਼ੌਂਕ ਨਾਲ ਕੋਈ ਆਵੇ ਤੇ ਵੇਚ ਲਾਂਗੇ। ਅਗਰ ਕੋਈ ਮਤਲਬ ਕੋਈ ਸਾਡੇ ਵਰਗਾ ਕੋਈ ਨਵਾਂ ਬੰਦਾ ਕਾਰੋਬਾਰ ਸ਼ੁਰੂ ਕਰਨਾ ਚਾਹੁੰਦਾ ਹੈ ਬੱਕਰੀਆਂ ਵਾਲਾ, ਤੇ ਉਹਨਾਂ ਨੂੰ ਮਤਲਬ ਕਿੰਨੇ ਕੁ ਪੈਸੇ ਲਾਉਣੇ ਪੈਣਗੇ ਸਟਾਰਟ ਤੇ? ਸਟਾਰਟਿੰਗ ਜੀ ਜੇ ਤੁਸੀਂ ਸ਼ੌਂਕ ਕਰਨਾ ਵਾ, ਲੈਣੇ ਆ ਪਸ਼ੂ, ਤੁਸੀਂ ਪਸ਼ੂ ਲਓ ਪੱਛੜ। ਮੰਡੀ ਜਾਓ ਜਾਂ ਕਿਸੇ ਛੇੜੂ ਕੋ ਜਾਓ, ਉੱਥੋਂ ਲਓ ਪੱਛੜ ਪੱਠ। ਪੱਛੜ ਜਿਹੜੀ ਬੱਕਰੀ ਲੱਭ ਜਾਂਦੀ ਆ 30 ਦੀ 40 ਦੀ ਚੰਗੀ। ਉੱਥੋਂ ਫਿਰ ਸਟਾਰਟਿੰਗ ਕਰੋ ਤੇ ਬਲੀਡਰ ਚੰਗਾ ਛੱਡੋ ਤੇ ਗਾਂ ਨਸਲ ਬਣ ਜਾਂਦੀ ਹੈ ਤੇ ਕਾਰੋਬਾਰ ਵੀ ਤੁਰ ਪੈਂਦਾ ਵਾ। ਸਹੀ ਹੈ।
ਚਲੋ ਅੱਲਾ ਖੈਰ ਕਰੇ। ਠੀਕ ਹੈ ਬਾਈ, ਅਗਰ ਕੋਈ ਤੁਹਾਡੇ ਕੋਲ ਲੈਣਾ ਚਾਹਵੇ ਤੇ ਉਹ ਤੁਹਾਡੇ ਨਾਲ ਕਿੱਦਾਂ ਰਾਬਤਾ ਕਰ ਸਕਦਾ ਆ? ਆਪਣਾ ਨੰਬਰ ਦੱਸ ਦਿਓ। ਨੰਬਰ ਲੈ ਲਓ ਜੀ। ਹਾਂਜੀ ਬੋਲੋ ਜੀ। 0342 ਜੀ ਹਾਂਜੀ 6313 161। 6313 161। ਪਿੰਡ ਦਾ ਨੰਬਰ ਹੀ ਲਿਆ। ਹਾਂਜੀ ਇੱਕ ਵਾਰੀ ਆਪਣਾ ਪੂਰਾ ਐਡਰੈਸ ਵੀ ਦੱਸ ਦਿਓ। 161 ਵਾ ਜੀ ਪਿੰਡ। ਹੂੰ ਤਹਿਸੀਲ ਹੈਗਾ ਵਾ ਸਾਡਾ ਗੋਇਰਾ, ਜ਼ਿਲ੍ਹਾ ਟੋਬਾ, ਟੈਕ ਸਿੰਘ। ਹੂੰ ਤੇ ਅੱਡਾ ਸਾਨੂੰ ਗੋਇਰਾ ਲੱਗਦਾ ਵਾ। 161 ਚ ਮੈਂ ਰਹਿੰਦਾ ਅਬਾਸ। ਇਸ ਦੇ ਨਾਲ ਹੀ ਸਾਨੂੰ ਇਜਾਜ਼ਤ ਦਿਓ। ਫੀ ਮਾਨਿल्लाह। ਹੱਸਦੇ ਰਹੋ, ਵਸਦੇ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖੋ। ਅੱਲਾ ਹਾਫਿਜ਼।